जी डेली पोस्ट पंजाबी देख रहे हो तुसीं ते मैं हाँ गुरदर्शन सिंह प्रिंस। अज असीं उस व्यक्ति दे घर मौजूद हाँ जिन्हां ने पंजाब दे एक छोटे जे पिंड चों उठ के विदेश की धरती कैनेडा ते जा के एक बतौर इंटरनेशनल स्टूडेंट वो कैनेडा की धरती ते पहुँचे ते उस तो बाद कैनेडियन गौरमेंट दे विच अपना एक अहम स्थान जिहड़ा हैगा उन्हां वल्लों उत्थे बनाया गया। पंजाबी भाईचारे वल्लों उन्हां नूं बहुत सारा प्यार दिता गया। अज तुहानूं उन्हां नाल रूबरू कराउण जा रहे हैं। इत्थे साडे नाल मौजूद ने MPP कैनेडा सरदार अमरजोत सिंह संधू। सत श्रीकाल जी, डेली पोस्ट से बहुत बहुत स्वागत है तुहाडा। सत श्रीकाल जी, तुहाडे सारे देखण TV देखण वालों ने प्यार भरी सत श्रीकाल जी, ते थैंक यू तुहाडा तुसीं टाइम कढ के इत्थे आए जी। सो संधू साहब, पंजाब आए हो कह सकते हैं कि इलैक्शन तो बाद मेरे ख्याल नाल पहला जिहड़ा ही हैगा। हाँ जी बिल्कुल, पहले किस तरह का लगता हैगा फिर कि मतलब अज भी आप जुड़े हुए हैं उस मिट्टी नाल जुड़े हैं वो किस तरह का लगता है कि इतने जो पहुंचे हो कि प्यार जो है इलेक्शन तो बाद फिर MPP बतौर इलैक्टेड हुए तुसी पहुंचे? हाँ जी, बहुत वधिया लगता जी। हमेशा ही अपनी जन्मभूमि जिहड़ी पंजाब जिथे जमे आ, जिथे तुसी अपनी जिंदगी दे 20-22 साल कढ़े आ, बहुत वधिया लगता कि हमेशा ही उत्थे लोगों वालों जिहड़ा प्यार दिता गया। पहली बार इलैक्ट हो के मैं इत्थे आया, सो बहुत ही जिहड़ा कह लो कि लोगों वालों प्यार दिता गया। सारे तुसी भी अज इत्थे आए आ, सो बहुत वधिया लगता। तो देख के जिहड़ी अपनी कंट्री दे विच जिद्दां लोकी काम कर रहे आ, ग्रो कर रहे आ सारे, सो बहुत वधिया लगता देख के। किस तरह की शुरुआत हैगी बतौर इंटरनेशनल स्टूडेंट जदों इतों की गई पिंड तो निकले जे कैनेडा पहुंचे जे, की किस तरह का सफर रहा थोड़ा जहा संखेप दे विच आप करिए? बिल्कुल जी, 2008 दे विच मैं गया सी एज़ इंटरनेशनल स्टूडेंट। हमेशा तुहानू पता जदों भी तुसी एक कंट्री छड्ड के दूजी कंट्री जाने आ, जिहड़ा समा पहला पहला जिहड़ा हुंदा चुनौतियां भरिया हुंदा ही आ, काफ़ी तुहानू मेहनत करनी पैंदी आ, स्टडी दे नाल नाल जिहड़ा काम करना पैंदा अपना। फिर जिहड़ा मेन टारगेट हुंदा कि किद्दां जिहड़े जिहड़े कंट्री दे विच गए उत्थे किद्दां पक्के होणा। बिल्कुल, हाँ जी, सो गल ही हो जांदी पक्के होण दी गल्लां पहले। सो उह पहलां PR तुहानूं जद्दोजहद करनी पैंदी आ, जदों PR हुंदी आ फिर बंदा कह लो लाइन ते इक पैंदा वा। बट मैं हमेशा सारयां नूं कहिंदा हुंदा कि कोई भी कंट्री दे विच तुसीं जाणे आ, जे तुसीं सिस्टम नूं फॉलो करोगे हौली हौली, एकदम कह लो कि कई बार तुसीं काहली दे विच जिहड़ियां गलतियां कर जांदे आ, सो हौली हौली जिहड़े काम जिहड़े सिस्टम नूं फॉलो करदे होए तुसीं करोगे ते हमेशा जिहड़े कंट्री 'च जाओगे तुहाडी तरक्की होगी। सो ये रहा कि ठीक है तुसीं स्टूडेंट लाइफ उत्थे शुरू की, अज दे जिहड़ी स्टूडेंट लाइफ हैगी आ और जो तुहाडे समें दे दौरान स्टूडेंट लाइफ सी, किस तरह दे कह सकदे आ कि वक्फे हैगे उस दे विच? बिल्कुल, स्टूडेंट तो हमेशा जदों भी जाते हैं चुनौतियां भरिया समा हुंदा ही है, चाहे तुसी अज जाने या बाद च जाने। बट जो साडे वेले थोड़ा सिस्टम कह लो कि डिफरेंट हुंदा सी, मोस्टली जिहड़े स्टूडेंट्स जाते सी ग्रेजुएशन करन तों बाद जाते सी कि तुसी इत्थे BTech कीती आ, BA कीती आ, BSc जो भी कीता तुसी उस तों बाद जाने आ, तां तुसी जिहड़ा कह लो कि इत्थे भी थोड़ी लाइफ जिहड़ी आ तुसी घरों समा जिहड़ा बाहर बतीत कीता हुंदा। हाँ जी, तुहानूं पता कि जिद्दां समाज दे विच किद्दां विचरना वा, किद्दां घर रहना वा, किद्दां खाणा पीणा जिहड़ा अपना बनाउणा वा। अज कल जिहड़े स्टूडेंट्स मोस्टली जाते आ ग्रेड 12 तों बाद जाते आ प्लस 2 करन तों बाद, सो कई वारी कह लो कि जदों तुसी ग्रेड 12 तों बाद घरों बाहर नहीं निकले हुंदे मोस्टली स्टूडेंट्स, सो जाते जदों कई वारी उत्थे अपनियां गलतियां भी करदे आ। मैच्योरिटी लैवल जिहड़ा हुंदा उह ना, हाँ जी, मच्योरिटी लैवल थोड़ा घट हुंदा, बट इवेंचुअली जिहड़े हैगे स्टूडेंट्स मोस्टली मैं कहना हुंदा कि 99% जिहड़े स्टूडेंट आ बहुत मेहनत करदे आ, बेचारे दिन रात अपना काम करदे आ, स्टडी करदे आ। उहनां दा जिहड़ा टारगेट हुंदा किद्दां जिहड़ा मेहनत करिए, जिहड़ियां अपनियां फीसां जिहड़ियां जे उह वी लोड पवे ते पूरियां करनियां पैंदियां कई वारी, सो 99% जिहड़े स्टूडेंट आ मेहनत करदे आ बहुत ज़्यादा। 1% जिहड़े हुंदे हमेशा ही उस समाज दे विच जिहड़े हुंदे, तुहानूं पता माड़े आंसर हर जगह ही हुंदे आ। हांजी, सो इक होर गल करांगे इत्थे कि अज दा नौजवान जिहड़ा हैगा उस कोल फेर बदल कोई होर है तरक्की दा, क्योंकि पंजाब दी जिहड़ी नौजवानी हैगी उह जेकर देखिया जावे तां बिल्कुल बतौर स्टूडेंट दे तौर दे उत्ते कैनेडा फस्ट जिहड़ी हैगी आ, पहली एक कह सकदे आ चॉइस बन चुकी आ हरेक स्टूडेंट दी इस समें ना, कि उह चाहुंदे हैगे कि ठीक है जेकर जिंदगी दे विच सफल होणा वा तां इक्को इक राह हैगा उह हैगा कैनेडा, ते उस वास्ते आइल्स सेंटर जां जिस तरह वी हैगा कि तुसीं की समझदे हो कि ठीक है कि उत्थे जा के सारा कुछ करना एड्डा आसान हैगा? नहीं, मैं जिद्दां पहले कहा कि आसान तो कितने भी नहीं हुंदा, जदों तुसीं एक कंट्री छड्ड के दूजी कंट्री जाने आ, हमेशा जिहड़ा जिहड़ा पहला पहला समा हुंदा चुनौतियां भरिया हुंदा ही आ। इह नहीं कि हर, मैं हमेशा कहिंदा परसनल प्रैफरेंस, कई जिहड़े बच्चे आ इत्थे भी बहुत वधिया अपना काम कर रहे, उन्हां नूं लगदा कि असीं इंडिया दे विच जिहड़ा अपना फ्यूचर ज़्यादा वधिया बना सकदे आ, जे किसे नूं लगदा कि उह कैनेडा जा के जिहड़ा अपना फ्यूचर आ ज़्यादा वधिया बना सकदा, फिर उह कैनेडा नूं कूच कर लैंदे आ, कोई आस्ट्रेलिया वल नूं चले जांदे आ। सो परसनल प्रैफरेंस मैं इहनूं कहूँगा, जे तुहानूं लगदा कि तुहाडा इंडिया दे विच जिहड़ा फ्यूचर ज़्यादा बैटर आ, तुसीं इत्थे ज़्यादा वधिया कर सकदे आ, चाहे बिजनेस आ, चाहे कोई स्टडी दे फील्ड ਦੇ ਵਿੱਚ ਕਹਿ ਲਓ ਕੁਛ ਵੀ ਕਰ ਸਕਦੇ ਹਾਂ। ਸੋ ਹਮੇਸ਼ਾ ਹੀ ਸਟੂਡੈਂਟਸ ਇੱਥੇ ਵੀ ਕਾਫੀ ਵਧੀਆ ਕਰਦੇ ਆ, ਜਿਹੜੇ ਮੈਂ ਦੇਖਦਾ ਕਈ ਮੇਰੇ ਪੁਰਾਣੇ ਯਾਰ ਦੋਸਤ ਜਿਹੜੇ ਹੈਗੇ ਆ ਆਪਣੀ ਆਪਣੀ ਫੀਲਡ ਦੇ ਵਿੱਚ ਬਹੁਤ ਵਧੀਆ ਕਰ ਰਹੇ ਆ, PCS ਐਗਜ਼ਾਮ ਉਹਨਾਂ ਨੇ ਕਲੀਅਰ ਕੀਤੇ ਆ, ਵਧੀਆ ਆਪਣਾ ਬਿਜ਼ਨਸ ਚਲਾ ਰਹੇ ਆ, ਉੱਥੇ ਵੀ ਜਿਹੜੇ ਸਟੂਡੈਂਟਸ ਗਏ ਆ ਹਮੇਸ਼ਾ ਜਿਹੜੇ ਆਪਣੀ ਮਿਹਨਤ ਕਰਦੇ ਆ ਅਤੇ ਆਪਣੀ ਆਪਣੀ ਫੀਲਡ ਦੇ ਵਿੱਚ ਸਕਸੈਸਫੁਲ ਹੋਏ ਆ ਕਾਫੀ। ਤੁਹਾਡੀ ਸਰਕਾਰ ਵੱਲੋਂ ਮੇਰੇ ਖਿਆਲ ਨਾਲ ਕਰੀਬ 1.5 ਸਾਲ ਹੋ ਚੁੱਕਾ? ਹਾਂਜੀ ਬਿਲਕੁਲ, 1.5 ਸਾਲ ਹੋ ਚੁੱਕਾ। ਅਤੇ
ਕਿਹੜੇ ਕਿਹੜੇ ਵਾਅਦੇ ਸੀਗੇ, ਕਿਹੜੇ ਆਪਾਂ ਜੇਕਰ ਜ਼ਿਆਦਾ ਆਪਾਂ ਨਾ ਜਾਈਏ ਤਾਂ ਕਿੰਨੇ ਕੁ ਵਾਅਦੇ ਸੀਗੇ, ਕਿੰਨੇ ਕੁ ਉਹਦੇ ਵਿੱਚ ਪੂਰੇ ਕੀਤੇ ਤੁਹਾਡੀ ਸਰਕਾਰ ਨੇ, ਔਰ ਕਿੰਨੇ ਜਿਹੜੇ ਕਹਿ ਸਕਦੇ ਹਾਂ ਕਿ ਹਾਲੇ ਵਿਚਾਰਦੀ ਨੇ? ਬਿਲਕੁਲ ਜੀ, ਅਸੀਂ ਆਪਣੀ ਇਲੈਕਸ਼ਨ ਦੇ ਵਿੱਚ ਜਿੰਨੇ ਪ੍ਰੋਮਿਸ ਕੀਤੇ ਉਹਦੇ ਵਿੱਚ ਸਾਡੇ ਆਲਮੋਸਟ ਜਿਹੜੇ ਕਹਿ ਲਓ 50% ਜਿਹੜੇ 1.5 ਸਾਲ ਦੇ ਵਿੱਚ ਜਿਹੜੇ ਪ੍ਰੋਮਿਸ ਪੂਰੇ ਹੋ ਗਏ। ਚੋਣ ਮੈਨੀਫੈਸਟੋ ਹੁੰਦਾ ਉਹਦੇ, ਮੈਨੀਫੈਸਟੋ ਦੇ ਵਿੱਚ ਅਸੀਂ 34 ਪ੍ਰੋਮਿਸ ਕੀਤੇ ਸੀ ਜੀ। ਓਕੇ, ਹਾਂਜੀ, ਉਹਦੇ ਵਿੱਚੋਂ ਜਿਹੜੇ ਕਾਫੀ ਆਲਮੋਸਟ ਜਿਹੜੇ ਪੂਰੇ ਹੋ ਗਏ ਆ, ਜਿਨ੍ਹਾਂ ਵਿੱਚੋਂ ਮੇਨ ਜਿੱਦਾਂ ਅਸੀਂ ਕੀਤਾ ਸੀ ਜੀ, ਇੱਕ ਜਿਹੜੇ ਮਿਨੀਮਮ ਵੇਜ ਜਿਹੜੇ ਅਰਨਰਸ ਆ, ਜਿਹੜੀ ਉੱਥੇ ਮਿਨੀਮਮ ਵੇਜ $14 ਆ। ਜੇ ਤੁਸੀਂ $14 ਤੁਸੀਂ ਬਣਾਉਂਦੇ ਆ, ਤੁਹਾਨੂੰ ਕੋਈ ਵੀ ਪ੍ਰੋਵਿੰਸ਼ੀਅਲ ਜਿਹੜਾ ਇਨਕਮ ਟੈਕਸ ਜਿਹੜਾ ਉਹ ਨਹੀਂ ਦੇਣਾ ਪਊਗਾ। ਸੋ ਪ੍ਰੋਵਿੰਸ਼ੀਅਲ ਟੈਕਸ ਜਿਹੜਾ ਉਹਦਾ ਕੋਈ ਪਾਰਟ ਤੁਹਾਨੂੰ ਨਹੀਂ ਦੇਣਾ ਪਊਗਾ। ਸੀਨੀਅਰਸ ਲਈ ਅਸੀਂ ਕੀਤਾ ਸੀ ਕਿ ਫ੍ਰੀ ਡੈਂਟਲ, ਜਿਹੜੇ 60 ਸਾਲ ਤੋਂ ਉੱਪਰ 65 ਸਾਲ ਤੋਂ ਉੱਪਰ ਜਿਹੜੇ ਸੀਨੀਅਰਸ ਆ, ਉਹਨਾਂ ਨੂੰ ਦੰਦਾਂ ਜਿਹੜਾ ਫ੍ਰੀ ਇਲਾਜ ਦਿੱਤਾ ਜਾਊਗਾ। ਜਿਹਨਾਂ ਦੀ ਲੋ ਇਨਕਮ ਆ, ਜਿਹਨਾਂ ਨੂੰ ਕਹਿ ਲਓ 1,000-1,300 ਜਾਂ ਤੋਂ ਘੱਟ ਇਨਕਮ ਜਿਹੜੀ ਬਣਦੀ ਆ। ਹਾਂ, ਇੱਕ ਹਾਈਵੇ ਦਾ ਅਸੀਂ ਕੀਤਾ ਸੀ 413 ਹਾਈਵੇ, ਜਿਹੜਾ ਮੇਰੇ ਰਾਈਡਿੰਗ ਦੇ ਵਿੱਚੋਂ ਨਿਕਲ ਕੇ ਜਾਊਗਾ। ਉਹਦਾ ਅਸੀਂ ਜਿਹੜੀ ਦੁਬਾਰਾ ਅਸੈਸਮੈਂਟ, ਜਿਹੜਾ ਇਨਵਾਇਰਮੈਂਟਲ ਅਸੈਸਮੈਂਟ ਦੁਬਾਰਾ ਸ਼ੁਰੂ ਕਰਤੀ ਆ। ਹੋਰ ਕਾਫੀ ਜਿਹੜੇ ਵਾਅਦੇ ਜਿਹੜੇ ਅਸੀਂ ਲੋਕਾਂ ਨਾਲ ਕੀਤੇ ਸੀ, ਉਹਦੇ ਵਿੱਚੋਂ ਮੋਸਟਲੀ ਜਿਹੜੇ ਇਨਫਰਾਸਟਰਕਚਰ ਤੁਸੀਂ ਕਾਫੀ ਜਿਹੜਾ ਸਪੈਂਡ ਕਰ ਰਹੇ, $147 ਬਿਲੀਅਨ ਜਿਹੜਾ ਸਪੈਂਡ ਕਰ ਰਹੇ ਹਾਂ। ਹਾਂਜੀ, ਸੋ ਕਾਫੀ ਜਿਹੜੇ ਵਾਅਦੇ ਕੀਤੇ ਆ। ਜੇ 1.5 ਸਾਲ ਹੋਇਆ ਵਾ ਜਦੋਂ ਅਸੀਂ ਟੇਕ ਓਵਰ ਕੀਤਾ ਸੀ, ਜਿਹੜੀ ਸਾਡੀ ਅੰਟਾਰੀਓ ਦੀ ਇਕਾਨਮੀ ਵੀ ਐਡੀ ਵਧੀਆ ਨਹੀਂ ਸੀ, ਕਾਫੀ ਕਰਜ਼ਾ ਜਿਹੜਾ ਪ੍ਰੋਵਿੰਸ 'ਚ ਚੜਿਆ ਸੀ। ਸੋ ਸਾਡੀ ਗਵਰਨਮੈਂਟ ਦਾ ਮੇਨ ਹੈਗਾ ਜੀ, ਪਹਿਲਾਂ ਜਿਹੜਾ ਕਰਜ਼ੇ ਨੂੰ ਘਟਾਇਆ ਜਾਵੇ, ਡੈਫੀਸਿਟ ਜਿਹੜਾ ਉਹਨੂੰ ਕੰਟਰੋਲ ਕੀਤਾ ਜਾਵੇ, ਬਜਟ ਜਿਹੜਾ ਉਹਨੂੰ ਬੈਲੈਂਸ ਕੀਤਾ ਜਾਵੇ, ਅਤੇ ਫਿਰ ਨਾਲ ਨਾਲ ਜਿਹੜੀਆਂ ਉਹਦੀਆਂ ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਵੀ ਦਿੱਤੀਆਂ ਜਾਣ, ਹੈਲਥ ਕੇਅਰ ਦੇ ਵਿੱਚ ਬਹੁਤ ਜ਼ਿਆਦਾ ਇਨਵੈਸਟ ਕਰ ਰਹੇ ਹਾਂ, ਐਜੂਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਇਨਵੈਸਟ ਕਰ ਰਹੇ ਹਾਂ ਜੀ। ਇੱਕ ਗੱਲ ਜਾਣੀ ਚਾਹਾਂਗੇ ਕਿ ਲਿਬਰਲ ਨੇ ਕਿੰਨਾ ਕੁ ਕਰਜ਼ਾ ਦੇ ਦਿੱਤਾ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨੂੰ ਕਲੀਅਰ ਕਰ ਰਹੇ ਹਾਂ, ਮੈਂ ਪਹਿਲਾਂ ਵੀ ਇੱਕ ਜਗ੍ਹਾ ਸੁਣਿਆ ਤੁਹਾਡੀ ਇੰਟਰਵਿਊ ਦੇ ਵਿੱਚ। ਦੇਖੋ, ਪੁਰਾਣੀ ਲਿਬਰਲ ਦੀ ਗਵਰਨਮੈਂਟ ਸੀ ਜੀ, 15 ਸਾਲ ਲਿਬਰਲ ਦੀ ਗਵਰਨਮੈਂਟ ਰਹੀ ਆ ਅੰਟਾਰੀਓ ਦੇ ਵਿੱਚ। ਸੋ ਜਿੰਨਾ ਵੀ ਕਰਜ਼ਾ ਮੋਸਟਲੀ ਲਿਬਰਲ ਨੇ ਜਿਹੜਾ ਉਹਨਾਂ ਦੀ ਗਵਰਨਮੈਂਟ ਅੰਡਰ ਜਿਹੜਾ ਰਿਹਾ ਵਾ। ਸੋ $330 ਬਿਲੀਅਨ ਦਾ ਇਸ ਵੇਲੇ ਸਾਡੀ ਜਿਹੜਾ ਸਟੇਟ 'ਤੇ ਕਰਜ਼ਾ, ਸਭ ਤੋਂ ਜ਼ਿਆਦਾ ਸਬ ਨੈਸ਼ਨਲ ਡੈਟ ਜਿਹੜਾ ਕਿਸੇ ਵੀ ਸੂਬੇ 'ਤੇ ਹੈਗਾ ਵਾ ਉਹ ਅੰਟਾਰੀਓ 'ਤੇ ਹੈਗਾ। ਬਟ ਉਹੀ ਆ ਜਿੱਦਾਂ ਤੁਹਾਨੂੰ ਕਿਹਾ ਕਿ 15 ਸਾਲ ਉਹਨਾਂ ਨੇ ਜਿਹੜੀ ਕਾਫੀ ਮਿਸਮੈਨੇਜਮੈਂਟ ਕੀਤੀ ਸੀ। ਸੋ ਸਾਡੀ ਗਵਰਨਮੈਂਟ ਜਿਹੜੀ ਆ ਉਹ ਕੋਸ਼ਿਸ਼ ਕਰ ਰਹੀ ਹੈ ਕਿ ਮਿਸਮੈਨੇਜਮੈਂਟ ਨੂੰ ਕੰਟਰੋਲ ਕੀਤਾ ਜਾਵੇ, ਅਤੇ ਨਾਲ ਦੀ ਨਾਲ ਜਿਹੜੀਆਂ ਲੋਕਾਂ ਦੀ ਸਹੂਲਤਾਂ ਵਾ ਉਹ ਜਿਹੜੀਆਂ ਉਹ ਵੀ ਇਨਕਰੀਜ਼ ਕੀਤੀਆਂ ਜਾਣ। ਕੀ ਕਾਰਨ ਹੈਗਾ ਕਿ ਜਦੋਂ ਪਾਰਟੀ ਕੋਈ ਵੀ ਸੱਤਾ ਦੇ ਵਿੱਚ ਆ ਜਾਂਦੀ ਹੈ, ਉਦੋਂ ਫਿਰ ਦੂਸਰੀ ਪਾਰਟੀ ਜਿਹੜੀ ਕਹਿ ਸਕਦੇ ਕਿ ਪਹਿਲਾਂ ਰਹੀ ਹੁੰਦੀ ਹੈ ਸੱਤਾ ਦੇ ਵਿੱਚ, ਉੱਤੇ ਇਹ ਨਾਮ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੀ ਆ। ਕਾਂਗਰਸ ਦਾ ਇਸ ਸਮੇਂ ਕਹਿਣਾ ਹੈਗਾ ਵਾ ਕਿ ਠੀਕ ਹੈ, ਅਕਾਲੀ ਦਲ ਭਾਜਪਾ ਨੇ ਇੰਨਾ ਕੁ ਜ਼ਿਆਦਾ ਕਰਜ਼ਾ ਦੇ ਦਿੱਤਾ, ਖਜ਼ਾਨਾ ਖਾਲੀ ਹੈਗਾ ਵਾ, ਜਾਂ ਫਿਰ ਅਸੀਂ ਜਿਹੜੇ ਪ੍ਰੋਮਿਸ ਉਹਨਾਂ ਦੇ ਵੱਲੋਂ ਗੱਲ ਕਰੀਏ, ਜਿੱਦਾਂ ਆਪਾਂ ਕਹਿੰਦੇ ਕਿ ਪੰਜਾਬ ਦੀ ਨੌਜਵਾਨੀ ਦੀ ਗੱਲ ਆ ਕਿ ਜੇਕਰ ਇੱਥੇ ਕਾਰੋਬਾਰ ਜਾਂ ਨੌਕਰੀਆਂ ਜਿਹੜੀਆਂ ਹੈਗੀਆਂ, ਸਰਕਾਰ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਗੱਲ ਕਰਦੀ ਹੈ, ਜੇਕਰ ਉਹ ਨਹੀਂ ਮਿਲਦੀਆਂ ਹੈਗੀਆਂ ਵਾ, ਜਾਂ ਫਿਰ ਕਿੰਨੇ ਕੁ ਵਾਅਦੇ, ਆਪਾਂ ਹਰ ਇੱਕ ਵਾਅਦੇ ਦੀ ਗੱਲ ਕਰੀਏ ਤਾਂ ਕਿੰਨੇ ਕੁ ਪੂਰੇ ਹੁੰਦੇ, ਕਿੰਨੇ ਕੁ ਨਹੀਂ, ਉਹ ਤਾਂ ਚਲੋ ਕਹਿ ਸਕਦੇ ਹਾਂ ਕਿ ਇਲੈਕਸ਼ਨ ਦੇ ਸਮੇਂ ਗੱਲਾਂ ਉਹ ਹੁੰਦੀਆਂ ਹੈਗੀਆਂ। ਲੇਕਿਨ ਕਰਜ਼ੇ ਦੀ ਜਿਹੜੀ ਗੱਲ ਹੈਗੀ ਹੈ ਸਰਕਾਰ ਦੀ, ਆਪਾਂ ਮੇਨ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਵੀ ਇੱਕੋ ਗੱਲ ਕੀਤੀ ਜਾਂਦੀ ਹੈਗੀ ਹੈ, ਕਰਜ਼ਾ ਜਿਹੜਾ ਅਕਾਲੀ ਦਲ ਭਾਜਪਾ ਵੱਲੋਂ ਸੀਗਾ, ਤੁਹਾਡੇ ਵੱਲੋਂ ਵੀ ਹੁਣ ਲਿਬਰਲ ਦੇ ਉੱਤੇ ਕਿਹਾ ਜਾ ਰਿਹਾ ਕਿ ਠੀਕ ਹੈ ਕਿ ਵੱਡੀ ਕਹਿ ਸਕਦੇ ਹਾਂ ਰਕਮ ਜਿਹੜੀ ਹੈਗੀ ਹੈ ਉਹ ਕਰਜ਼ੇ ਹੇਠਾਂ, ਅਤੇ ਇਹ ਕਹਿ ਸਕਦੇ ਹਾਂ ਕਿ ਪੋਲੀਟੀਕਲ ਸਟੰਟ ਹੁੰਦਾ ਹੈਗਾ ਜਦੋਂ ਆਪਾਂ ਇਲੈਕਸ਼ਨ ਦੇ ਵਿੱਚ ਇਹ ਜਗ ਜਾ ਰਹੀ ਆ ਜੀ। ਇੱਥੇ ਆਡੀਟਰ ਜਨਰਲ ਦੀ ਰਿਪੋਰਟ ਆਉਂਦੀ ਆ, ਉਹਦੇ ਵਿੱਚ ਦੱਸਿਆ ਜਾਂਦਾ ਕਿ ਕਿਹੜਾ ਜਿਹੜਾ ਕਿੰਨਾ ਸਟੇਟ ਦੇ ਉੱਪਰ ਕਰਜ਼ਾ ਵਾ, ਕਿੰਨਾ ਡੈਫੀਸਿਟ ਜਿਹੜਾ ਹੈਗਾ ਵਾ। ਸੋ ਲੋਕਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਜਿਹੜੀ ਮਿਸਮੈਨੇਜਮੈਂਟ ਪਿਛਲੇ 15 ਸਾਲ ਤੋਂ ਹੋਈ ਆ ਅੰਟਾਰੀਓ ਦੇ ਕਰਜ਼ਾ, ਸਾਰਿਆਂ ਨੂੰ ਪਤਾ ਜਗ ਜਾ ਰਿਹਾ ਤੇ ਕਿ $330 ਬਿਲੀਅਨ ਦਾ ਕਰਜ਼ਾ ਵਾ। ਇਹਦੇ ਵਿੱਚ ਕੋਈ ਬਲੇਮ ਗੇਮ ਨਹੀਂ ਮੈਂ ਕਹਿ ਸਕਦਾ, ਕਿਉਂਕਿ ਲੋਕੀ ਜਾਣਦੇ ਆ, ਤਾਂ ਹੀ ਜਿਹੜੀ ਲਿਬਰਲ ਪਾਰਟੀ ਸਰਕਾਰ ਜੇ ਲੋਕਾਂ ਨੂੰ ਨਕਾਰ ਕੇ ਜਿਹੜੀ ਸਾਡੀ ਪਾਰਟੀ ਸਰਕਾਰ ਲਿਆਂਦੀ ਆ। ਲਿਬਰਲ ਪਾਰਟੀ ਦੀਆਂ ਸਾਰੀਆਂ ਸੀਟਾਂ ਇਸ ਵੇਲੇ 7 ਆ ਲੈਜਿਸਲੇਚਰ ਦੇ ਵਿੱਚ। ਸੋ ਲੋਕੀ ਸਿਆਣੇ ਆ ਸਾਰੇ, ਲੋਕਾਂ ਨੂੰ ਪਤਾ ਹੁੰਦਾ ਵਾ ਕਿ ਕਿਹੜੀ ਗਵਰਨਮੈਂਟ ਜਿਹੜੀ ਉਹਨਾਂ ਲਈ ਚੰਗੀ ਆ। ਸੋ ਲੋਕੀ ਡਿਸਾਈਡ ਕਰਨਗੇ। ਅੱਛਾ, ਇੱਕ ਗੱਲ ਹੋਰ ਕਰਾਂਗੇ ਕਿ ਜਿਹੜਾ ਪੰਜਾਬੀ ਭਾਈਚਾਰੇ ਵੱਲੋਂ ਹੈਗਾ ਵਾ, ਅਮਰਜੋਤ ਸੰਧੂ ਇੱਕ ਨੌਜਵਾਨ ਉੱਥੇ ਪਹੁੰਚੇ ਸਨ, ਅਤੇ ਕਿੰਨਾ ਕੁ ਪਿਆਰ ਤੁਸੀਂ ਕਹਿ ਸਕਦੇ ਕਿ ਉਹਨਾਂ ਵੱਲੋਂ ਤੁਹਾਨੂੰ ਮਿਲਿਆ? ਬਹੁਤ ਪਿਆਰ ਜੀ, ਹਮੇਸ਼ਾ ਹੀ ਜਦੋਂ ਮੈਂ ਕਹਿੰਦਾ ਕਿ ਅਸੀਂ ਸਟੂਡੈਂਟ ਗਏ ਸੀ, ਸਾਰੀ ਮੇਰੀ 21-22 ਸਾਲ ਏਜ ਸੀ ਉਦੋਂ। ਸੋ ਬਹੁਤ ਹੀ ਆਪਣੀ ਕਮਿਊਨਿਟੀ ਨੇ ਸਪੋਰਟ ਕੀਤਾ। ਜਦੋਂ ਮੈਂ ਐਜ਼ ਅ ਵਾਲੰਟੀਅਰ ਵੀ ਪਾਰਟੀ ਨਾਲ ਕੰਮ ਕਰਨਾ ਸ਼ੁਰੂ ਕੀਤਾ, ਆਪਣੇ ਭਾਈਚਾਰੇ ਦੇ ਜਿਹੜੇ ਵੀਰ ਸੀ ਸਾਡੇ MP ਵੀ ਸੀ ਪਰਮ ਗਿੱਲ, ਉਹਨਾਂ ਨਾਲ ਕਾਫੀ ਮੇਰਾ ਪਿਆਰ ਸੀ। ਸੋ ਉਹਨਾਂ ਵੱਲੋਂ, ਉਹਨਾਂ ਦੀ ਫੈਮਿਲੀ ਵੱਲੋਂ, ਜਾਂ ਹੋਰ ਵੀ ਜਿਹੜੇ ਜਿਹੜੇ ਮੇਰੇ ਆਪਣੇ ਖਾਸ ਜਿਹੜੇ ਯਾਰ ਦੋਸਤ ਹੈਗੇ ਆਪਣੀ ਕਮਿਊਨਿਟੀ ਵੱਲੋਂ, ਕਾਫੀ ਇਨਕਰੇਜਮੈਂਟ ਮਿਲਦੀ ਰਹੀ। ਜਦੋਂ ਇਹ ਨੋਮੀਨੇਸ਼ਨ ਜਿਹੜੀ ਹੁੰਦੀ ਹੈ ਸਾਡੀ ਪਾਰਟੀ ਦਾ ਪ੍ਰੋਸੈਸ ਆ ਕਿ ਤੁਹਾਨੂੰ ਪਹਿਲਾਂ ਸੀਟ ਲੈਣ ਨੂੰ ਤੁਹਾਨੂੰ ਪਾਰਟੀ ਦੇ ਵਿੱਚ ਨੋਮੀਨੇਸ਼ਨ ਜਿਹੜੀ ਜਿੱਤਣੀ ਪੈਂਦੀ ਆ। ਸੋ ਉਹ ਨੋਮੀਨੇਸ਼ਨ ਦੇ ਵਿੱਚ ਵੀ ਆਪਣੀ ਕਮਿਊਨਿਟੀ ਦਾ ਕਾਫੀ ਸਾਥ ਰਿਹਾ। ਸੋ ਹਮੇਸ਼ਾ ਕਮਿਊਨਿਟੀ ਸਾਥ ਦਿੰਦੀ, ਜੇ ਤੁਸੀਂ ਚੰਗਾ ਕੰਮ ਕਰਦੇ ਆ, ਕਮਿਊਨਿਟੀ ਤੁਹਾਡੇ ਨਾਲ ਹਮੇਸ਼ਾ ਖੜਦੀ ਆ। ਅੱਛਾ, ਇਹ ਗੱਲ ਕਰਾਂਗੇ ਪੰਜਾਬੀ ਕਲਚਰ, ਜਿਹੜਾ VIP ਸੋਰੀ ਕਲਚਰ ਕਹਿ ਰਹੇ ਆ, ਪੰਜਾਬੀ VIP ਸਿਸਟਮ ਜਿਹੜਾ ਹੈਗਾ ਇੱਥੇ, ਹਾਲੇ ਇੱਦਾਂ ਹੀ ਆ ਕੈਨੇਡਾ ਵੀ? ਨਹੀਂ, ਕੈਨੇਡਾ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ ਜੀ। ਕੈਨੇਡਾ ਦੇ
ਉਹ ਸਿਕਿਉਰਿਟੀ ਤੰਤਰ ਦਾ ਜਿਹੜਾ ਹੈਗਾ ਵਾ ਬੱਤੀਆਂ ਦਾ ਹੋ ਗਿਆ, ਉਹ ਵੀ ਚਲੋ ਤਕਰੀਬਨ ਸਰਕਾਰ ਵੱਲੋਂ ਜਿਹੜਾ ਹੈਗਾ ਵਾ ਕੋਰਟ ਵੱਲੋਂ ਬੈਨ ਕੀਤੀਆਂ ਗਈਆਂ, ਲੇਕਿਨ ਕਿੰਨਾ ਕੁ ਜਾਇਜ਼ ਗਿਣ ਦਿਓ ਇਸ ਗੱਲ ਨੂੰ? ਬਿਲਕੁਲ, ਮੈਨੂੰ ਲੱਗਦਾ ਇੱਥੇ ਵੀ ਕਾਫੀ ਜਿਹੜੀਆਂ ਚੇਂਜਸ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ, ਮੈਨੂੰ ਲੱਗਦਾ ਕਿ ਲਾਲ ਬੱਤੀਆਂ ਇੱਥੇ ਵੀ ਸ਼ਾਇਦ ਬੈਨ ਕਰ ਦਿੱਤੀਆਂ ਗਈਆਂ। ਹਾਂਜੀ, ਸੋ ਕਾਫੀ ਹੌਲੀ ਹੌਲੀ ਸਿਸਟਮ ਨਾਲ ਜਿਹੜੀਆਂ ਚੇਂਜਸ ਆ ਰਹੀਆਂ ਵਾ, ਕਹਿ ਲਓ ਕਿ ਹੌਲੀ ਹੌਲੀ ਟਾਈਮ ਲੱਗਦਾ ਹਰ ਚੀਜ਼ ਨੂੰ ਚੇਂਜ ਹੁੰਦਿਆਂ, ਸੋ ਇੱਥੇ ਵੀ ਕਾਫੀ ਜਿਹੜੀਆਂ ਚੇਂਜਸ ਆ ਰਹੀਆਂ। ਬਾਕੀ ਲੋਕ ਜਿਹੜੇ ਇੱਥੋਂ ਦੇ ਸਿਆਣੇ ਆ ਜੀ, ਉਹ ਡਿਸਾਈਡ ਕਰਨਗੇ ਜੇ ਕਿਸੇ ਨੂੰ ਲੱਗਦਾ ਕਿ VIP ਕਲਚਰ ਜ਼ਿਆਦਾ ਪ੍ਰਮੋਟ ਕਰ ਰਿਹਾ ਅਤੇ ਲੋਕ ਉਹ ਸਰਕਾਰ ਨੂੰ ਅਗਲੀ ਵਾਰ ਨਹੀਂ ਲੈ ਕੇ ਆਉਣਗੇ। ਸੋ ਲੋਕ ਜ਼ਿਆਦਾ ਸਿਆਣੇ, ਮੈਂ ਕਹਿੰਦਾ ਕਿ ਲੋਕਾਂ ਨੂੰ ਜਦ ਸਾਰਾ ਪਤਾ ਵਾ ਕਿ ਕਿਹੜੀ ਸਰਕਾਰ ਜਿਹੜੀ ਕਿੱਦਾਂ ਦਾ ਕੰਮ ਕਰਦੀ ਆ, VIP ਕਲਚਰ ਨੂੰ ਕਿੱਦਾਂ ਪ੍ਰਮੋਟ ਕਰਦੇ ਆ। ਬਾਕੀ ਹਰ ਕੰਟਰੀ ਦੇ ਜਿਹੜੇ ਆਪਣੇ ਪਰਕਸ ਹੁੰਦੇ ਆ ਜੀ, ਜਿਹੜੀ ਕੰਟਰੀ ਚੱਲਦੀ ਆ ਉਹਨਾਂ ਨੇ ਆਪਣਾ ਸਿਸਟਮ, ਉਹਨਾਂ ਨੂੰ ਪਤਾ ਕਿੱਦਾਂ ਚਲਾਉਣਾ ਹੋਇਆ। ਅੱਛਾ, ਬਤੌਰ ਇੱਕ ਕੈਨੇਡੀਅਨ ਗੌਰਮੈਂਟ ਦਾ ਪਾਰਟ ਹੋ ਤੁਸੀਂ, ਤਾਂ ਅਸੀਂ ਜਾਣਨਾ ਚਾਹਾਂਗੇ ਕਿ ਜਿਹੜਾ ਹੁਣ ਦੀ ਗੱਲ ਕਰੀਏ ਤਾਂ ਉੱਥੇ ਜਿਹੜੇ ਸੁਸਾਈਡ ਕੇਸ ਹੈਗੇ ਆ, ਮਰਡਰ ਹੈਗੇ ਆ, ਕੈਨੇਡਾ ਦੇ ਵਿੱਚ ਵੀ ਕ੍ਰਾਈਮ ਦਾ ਗ੍ਰਾਫ ਜਿਹੜਾ ਹੈਗਾ ਉਹ ਜ਼ਿਆਦਾ ਕਾਫੀ ਵੱਧ ਰਿਹਾ, ਔਰ ਜ਼ਿਆਦਾਤਰ ਉਹ ਪੰਜਾਬੀ ਨਾਲ ਸੰਬੰਧਿਤ ਜਿਹੜੇ ਹੈਗੇ ਆ, ਪੰਜਾਬੀ ਨੌਜਵਾਨ ਲੜਕੇ ਲੜਕੀਆਂ ਹੈਗੇ ਆ, ਅਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਕਾਰਨ ਕੀ ਹੈਗਾ ਜਿਹੜਾ ਸੁਸਾਈਡ ਕੇਸ ਉੱਥੇ ਹੋਣ ਲੱਗ ਪਏ? ਕਿਉਂ ਸੁਸਾਈਡ ਕਾਫੀ ਜਾਂ ਲੰਮੇ ਸਮੇਂ ਤੋਂ ਮੈਂ ਦੇਖ ਰਿਹਾ ਹਾਂ ਪਿਛਲੇ ਕਿ ਕਾਫੀ ਆਪਣੇ ਸਟੂਡੈਂਟ ਜਿਹੜੇ ਜਾਂਦੇ ਉਹ ਵੀ ਕਾਫੀ ਸੁਸਾਈਡ ਜਾਂ ਮਰਡਰ ਦੇ ਵਿੱਚ ਕਾਫੀ ਇਨਵੋਲਵ ਹੋਏ ਆ, ਕਿਉਂਕਿ ਡਿਪਰੈਸ਼ਨ ਜਦੋਂ ਤੁਸੀਂ ਜਾਣੇ, ਜਦੋਂ ਮੈਂ ਕਿਹਾ ਕਿ ਤੁਸੀਂ ਤੁਹਾਡੀ ਏਜ ਜਿਹੜੀ ਛੋਟੀ ਹੁੰਦੀ, ਕਈ ਵਾਰ ਤੁਸੀਂ ਜਿਹੜਾ ਬਰਡਨ ਆ ਇੱਕੋ ਦਮ ਨਹੀਂ ਝੱਲ ਪਾਉਂਦੇ। ਸੋ ਮੈਂ ਹਮੇਸ਼ਾ ਹੀ ਅਪੀਲ ਕਰਦਾ ਹੁੰਦਾ ਕਿ ਜੇ ਵੀ ਕਦੀ ਵੀ ਕਿਸੇ ਨੂੰ ਲੋੜ ਹੈਗੀ ਆ, ਕੋਈ ਗਾਈਡੈਂਸ ਦੀ ਲੋੜ ਆ, ਜਾਂ ਸਟੂਡੈਂਟ ਵੀਰ ਮੇਰੇ ਕੋਲ ਬਹੁਤ ਆਉਂਦੇ ਆ ਕਿ ਕੋਈ ਗਾਈਡੈਂਸ ਚਾਹੀਦੀ ਆ, ਸਿਸਟਮ ਨੂੰ ਫੋਲੋ ਕਰੋ, ਕਾਹਲੀ ਦੇ ਵਿੱਚ ਕਦੀ ਵੀ ਕੰਮ ਨਾ ਕਰੋ। ਕਈ ਵਾਰ ਆਪਾਂ ਸੋਚਦੇ ਹਾਂ ਕਿ ਆਪਾਂ ਇੱਥੇ ਕੈਨੇਡਾ ਦੇ ਵਿੱਚ ਆਏ ਪਰ ਰਾਤੋਂ ਰਾਤ ਅਮੀਰ ਹੋ ਜਾਣਾ, ਗੱਡੀਆਂ ਵੀ ਲੈ ਲੈਣੀਆਂ ਵੱਡੀਆਂ ਵੱਡੀਆਂ। ਸੋ ਹਮੇਸ਼ਾ ਟਾਈਮ ਦੇ ਨਾਲ ਚੀਜ਼ ਹੁੰਦੀ ਆ। ਜਦੋਂ ਅਸੀਂ ਗਏ ਸੀ 8 ਦੇ ਵਿੱਚ, ਮੈਂ ਗਿਆ ਸੀ 2 ਸਾਲ ਕੁਛ ਵੀ ਨਹੀਂ ਗੱਡੀ ਲਈ ਸੀ, ਜਦੋਂ ਫਿਰ ਦੇਖਦੇ ਗੱਡੀ ਵੀ ਲਈ 500-700 ਹਜ਼ਾਰ ਦੀ ਗੱਡੀ ਲਈ। ਜੇ ਤੁਸੀਂ ਕਹੋ ਗੱਡੀਆਂ ਵੀ ਲੈਣੀਆਂ ਵੱਡੀਆਂ, ਫਿਰ ਬਰਡਨ ਤੁਹਾਡੇ 'ਤੇ ਪੈਂਦਾ, ਫੀਸਾਂ ਵੀ ਪੇ ਕਰਨੀਆਂ ਵਾ, ਕਈ ਵਾਰ ਪਿੱਛੋਂ ਵੀ ਘਰਦਿਆਂ ਦਾ ਪ੍ਰੈਸ਼ਰ ਹੁੰਦਾ ਵਾ। ਸੋ ਹਮੇਸ਼ਾ ਹੀ ਸਿਸਟਮ ਨੂੰ ਫੋਲੋ ਕਰੋ ਅਤੇ ਟਾਈਮ ਦੇ ਨਾਲ ਜਿਹੜੀ ਹਰ ਚੀਜ਼ ਚੰਗੀ ਲੱਗਦੀ ਹੈ। ਅੱਛਾ, ਸਟੂਡੈਂਟ ਜਿਸ ਹਿਸਾਬ ਨਾਲ ਉੱਥੇ ਜਾ ਰਿਹਾ, ਤੁਹਾਨੂੰ ਲੱਗਦਾ ਕਿ ਉਸ ਹਿਸਾਬ ਨਾਲ ਜਿਹੜਾ ਕੰਮ ਵੀ ਹੈਗਾ ਵਾ ਉੱਥੇ ਬੱਚਿਆਂ ਨੂੰ ਮਿਲ ਪਾ ਰਿਹਾ ਹੈਗਾ? ਕਿਉਂਕਿ ਸਟੂਡੈਂਟ ਦੀ ਸਟਰਗਲ ਲਾਈਫ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ ਬਹੁਤ ਮਿਹਨਤ ਜਿਹੜੀ ਹੈਗੀ ਉਹ ਕਰ ਰਿਹਾ, ਜ਼ਰੂਰ ਕਰ ਰਿਹਾ, ਲੇਕਿਨ ਜੇਕਰ ਕੰਮਕਾਰ ਦੀ ਗੱਲ ਕਰੀਏ ਤਾਂ ਕੀ ਇੰਨਾ ਓਪਨ ਹੈਗਾ ਵਾ ਕਿ ਜਿੰਨੀ ਵੱਡੀ ਤਾਦਾਦ ਦੇ ਵਿੱਚ, ਜਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੋਂ ਪੰਜਾਬੀ ਨੌਜਵਾਨ ਹੈਗੇ ਆ, ਮੁੰਡੇ ਕੁੜੀਆਂ ਉੱਥੇ ਪਹੁੰਚਣਾ ਚਾਹੁੰਦੇ ਆ, ਆਇਲਸ ਕਰ ਰਹੇ ਆ ਔਰ ਜਾ ਵੀ ਰਹੇ ਆ ਵੱਡੀ ਗਿਣਤੀ 'ਚ ਜਾ ਰਹੇ ਆ, ਅਤੇ ਕੀ ਉਹਨਾਂ ਕੰਮਕਾਰ ਉੱਥੇ ਹੈ? ਕੰਮ ਦੀ ਕੋਈ ਕਮੀ ਨਹੀਂ ਹੈਗੀ ਜੀ। ਹੁਣੇ ਜਿਹੜੀ ਸਾਡੀ ਗੌਰਮੈਂਟ ਜਦੋਂ ਦਾ ਟੇਕ ਓਵਰ ਕੀਤਾ ਵਾ, 3 ਲੱਖ ਜੋਬਾਂ ਜਿਹੜੀਆਂ ਨਵੀਆਂ ਕ੍ਰੀਏਟ ਕੀਤੀਆਂ ਸੀ। ਸੋ 1.5 ਸਾਲ ਦੇ ਵਿੱਚ ਵੀ ਜਿਹੜੀ ਨਵੀਂ 3 ਲੱਖ ਜੋਬ ਕ੍ਰੀਏਟ ਹੋਈ ਆ। ਸੋ ਕੰਮ ਜਿਹੜਾ ਉੱਥੇ ਬਹੁਤ ਜ਼ਿਆਦਾ, ਲੋਕਾਂ ਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਮੇਰੇ ਖਿਆਲ ਨਾਲ, ਜੇ ਤੁਸੀਂ ਕੰਮ ਲੱਭਣਾ ਚਾਹੋ ਅਤੇ ਕੰਮ ਤੁਹਾਨੂੰ ਵਧੀਆ ਮਿਲ ਜਾਂਦਾ ਵਾ, ਤੁਸੀਂ ਸਟੱਡੀ ਦੇ ਨਾਲ ਨਾਲ ਜਿਹੜਾ ਤੁਹਾਨੂੰ 20 ਘੰਟੇ ਜਿਹੜੇ ਅਲਾਓ ਹੁੰਦੇ ਆ, ਸੋ ਤੁਸੀਂ 20 ਘੰਟੇ ਆਪਣਾ ਕੰਮ ਕਰਦੇ, ਮੁੰਡੇ ਕੁੜੀਆਂ ਵਧੀਆ ਆਪਣੀ ਜਿਹੜੀ ਲਾਈਫ ਜਿਹੜੀ ਜੀ ਰਹੇ ਆ, ਆਪਣਾ ਖਰਚਾ ਵਿਚਾਰੇ ਚੱਕਦੇ ਆ, ਆਪਣਾ ਬੇਸਮੈਂਟਾਂ ਦਾ ਰੈਂਟ ਚੱਕਦੇ ਆ, ਗਰੋਸਰੀ ਹੋ ਗਈ, ਬੱਸਾਂ ਦੇ ਪਾਸ ਹੋ ਗਏ। ਸੋ ਕੰਮ ਦੀ ਕੋਈ ਕਮੀ ਨਹੀਂ ਹੈਗੀ। 3 ਲੱਖ ਜੋਬ ਜਿਹੜੀ ਨਵੀਂ ਕ੍ਰੀਏਟ ਕੀਤੀ ਆ, ਦਸੰਬਰ ਦੇ ਮਹੀਨੇ ਵਿੱਚ 30,000 ਜਿਹੜੀ ਨਵੀਂ ਜੋਬ ਕ੍ਰੀਏਟ ਹੋਈ ਆ। ਸੋ ਜਿਹੜੀਆਂ ਇਕੱਲੇ ਅੰਟਾਰੀਓ ਦੇ ਵਿੱਚ ਜਿਹੜੀਆਂ 75% ਜੋਬਾਂ ਜਿਹੜੀਆਂ 3 ਲੱਖ ਦੇ ਵਿੱਚੋਂ ਕ੍ਰੀਏਟ ਹੋਈਆਂ ਵਾ। ਸੋ ਸਾਡਾ ਸੂਬਾ ਜਿਹੜਾ, ਸਾਡੇ ਪ੍ਰੀਮੀਅਰ ਸਾਹਿਬ ਡੱਗਫੋਰਡ ਸਾਹਿਬ ਆ, ਉਹ ਬਿਜ਼ਨਸ ਨੂੰ ਹਮੇਸ਼ਾ ਪ੍ਰਮੋਟ ਕਰਦੇ, ਕਿਉਂਕਿ ਤੁਸੀਂ ਬਿਜ਼ਨਸ ਪ੍ਰਮੋਟ ਕਰੋਗੇ ਜੇ ਬਿਜ਼ਨਸ ਫਲਰਿਸ਼ ਹੋਊਗਾ ਤਾਂ ਜੋਬਾਂ ਜਿਹੜੀਆਂ ਨਾਲ ਦੀ ਨਾਲ ਕ੍ਰੀਏਟ ਹੁੰਦੀਆਂ ਵਾ, ਸੋ ਇਕਾਨਮੀ ਦੀ ਵੀ ਉਹਦੇ ਨਾਲ ਗਰੋ ਹੋਊਗੀ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇੱਥੇ ਪੰਜਾਬ ਦੇ ਵਿੱਚ ਜਦੋਂ ਕੋਈ ਵੀ ਲੀਡਰਸ਼ਿਪ ਸ਼ੁਰੂ ਹੁੰਦੀ ਹੈ, ਚਾਹੇ ਉਹ ਸਰਪੰਚੀ ਤੋਂ ਆਪਾਂ ਸ਼ੁਰੂ ਕਰ ਲਈਏ ਨਾ, ਸਰਪੰਚੀ, ਵਿਧਾਇਕੀ, MP, ਇਹ ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਹੈਗਾ ਕੰਮ, ਉਹ ਨਾਤਾ ਜਿਹੜਾ ਟੁੱਟਦਾ ਨਹੀਂ ਉਸ ਕੁਰਸੀ ਦੇ ਨਾਲ। ਪਰ ਉਸ ਤੋਂ ਇਲਾਵਾ ਜਿਹੜਾ ਕੰਮ ਹੁੰਦਾ ਵਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਕੰਮਕਾਰ ਹੈਗਾ ਵਾ, ਲੀਡਰਾਂ ਤੱਕ ਪਹੁੰਚ ਕੀਤੀ ਜਾਂਦੀ ਹੈ, ਕਿੰਨਾ ਕੁ ਜਿਹਨੂੰ ਆਪਾਂ ਪੰਜਾਬੀ 'ਚ ਵੰਗਾਰ ਕਹਿ ਲੈਂਦੇ ਹਾਂ, ਕਿੰਨਾ ਕੁ ਉੱਥੇ ਜਿਹੜਾ ਹੈਗਾ ਵਾ ਵੰਗਾਰ ਕਹਿ ਲਓ, ਜਾਂ ਫਿਰ ਲੋੜਵੰਦ ਜਿਹੜੇ ਹੈਗੇ ਆ, ਕਿਸੇ ਵੇਲੇ ਕਈ ਤਰ੍ਹਾਂ ਦੇ ਕੰਮਕਾਰ ਹੁੰਦੇ ਆ ਜਿਹੜੇ ਕਿ ਸਰਕਾਰ ਜਿਹੜੇ ਪੰਜਾਬੀ ਲੋਕ ਹੈਗੇ ਸਾਡੇ ਸਮਝਦੇ ਹੋਣ ਕਿ ਠੀਕ ਆ ਕਿ ਸਾਡੇ ਇੱਕ ਪੰਜਾਬੀ ਭਾਈਚਾਰੇ ਦਾ ਬੰਦਾ ਉੱਥੇ ਸਾਡੇ ਕੋਲ ਬਤੌਰ ਕੈਂਡੀਡੇਟ ਬੈਠਾ ਹੈਗਾ ਵਾ, ਅਤੇ ਕਿਸ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਆ ਉਹ ਤੁਹਾਡੇ ਕੋਲ ਆਉਂਦੇ ਹੈਗੇ ਆ, ਕਿੰਨੇ ਕੁ ਕਹਿ ਸਕਦੇ ਹਾਂ ਕਿ ਕੰਪਲੀਟਲੀ ਹੋ ਪਾਉਂਦੇ ਹੈਗੇ ਆ? ਕੰਮ ਬਿਲਕੁਲ ਜੀ, ਹਾਂਜੀ, ਕੰਮ 'ਤੇ ਜਿਹੜੇ ਆਉਂਦੇ ਆ ਜੀ ਕਾਫੀ, ਕਿਉਂਕਿ ਜਦੋਂ ਤੁਸੀਂ ਤੁਹਾਨੂੰ ਲੋਕਾਂ ਨੇ ਇਲੈਕਟ ਕੀਤਾ, ਡੈਫੀਨੇਟਲੀ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਸ ਆ, ਕਈ ਵਾਰੀ ਜਿਹੜੇ ਲੋਕਾਂ ਦੇ ਕੰਮ ਜਿਹੜੇ ਅੜੇ ਪਏ ਹੁੰਦੇ ਆ, ਉਹ ਪਰ ਸਿਸਟਮ ਦੇ ਵਿੱਚ ਰਹਿ ਕੇ ਸਾਰੇ ਜਿਹੜੇ ਲੀਗਲ ਕੰਮ ਆ ਉਹੀ ਹੋਣੇ ਆ। ਜੇ ਤੁਹਾਡਾ ਕੰਮ ਲੈਟਸ ਏ ਕੋਈ ਜ਼ਿਆਦਾ ਟਾਈਮ ਹੋ ਗਿਆ, ਤੁਸੀਂ ਫਾਈਲ ਆਈ ਤੁਹਾਡਾ ਜਿਹੜਾ ਓਵਰ ਹੋ ਗਿਆ, ਉਹਦੇ ਟਾਈਮ ਦੇ ਵਿੱਚ ਵੀ ਤੁਹਾਡਾ ਜਿਹੜਾ ਕੇਸ ਦੀ ਸੁਣਵਾਈ ਨਹੀਂ ਹੋ ਰਹੀ, ਸੋ ਸਾਡੇ ਕੋਲ ਲੋਕ ਕਈ ਵਾਰ ਅਪਰੋਚ ਕਰਦੇ ਆ ਉਹਨਾਂ ਦਾ, ਫਿਰ ਅਸੀਂ ਅੱਗੇ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਫਿਰ ਉਹਨਾਂ ਦਾ ਜਿਹੜਾ ਕੰਮ ਹੁੰਦੇ ਆ ਹੈਲਥ ਕੇਅਰ ਦੇ ਰਿਗਾਰਡਿੰਗ, ਜਿਹੜੇ ਕੰਮ ਜਿਹੜੀ ਸਾਡੀ ਗਵਰਨਮੈਂਟ ਕਰਦੀ ਆ, ਐਜੂਕੇਸ਼ਨ ਦੇ, ਇਨਫਰਾਸਟਰਕਚਰ ਦੇ। ਸੋ ਕਾਫੀ ਜਿਹੜੇ ਲੋਕਾਂ ਦੇ ਕੰਮ ਤੇ ਹੁੰਦੇ, ਜਦੋਂ ਵੀ ਤੁਸੀਂ ਲੋਕ ਤੁਹਾਨੂੰ ਇਲੈਕਟ ਕਰਦੇ, ਲੋਕਾਂ
ਕਿੰਨਾ ਕੁ ਤੁਸੀਂ ਦੇਖਦੇ ਹੋ ਕਿ ਪੰਜਾਬ ਦੇ ਵੱਲ ਵੀ, ਕਿਉਂਕਿ ਜੁੜੇ ਤਾਂ ਪੰਜਾਬ ਨਾਲ ਅਕਸਰ ਦੇਖੋ ਮਿੱਟੀ ਨਾਲ ਜੁੜੇ ਹੋਏ ਆ, ਤਾਂ ਹੀ ਇੱਥੇ ਆਪਾਂ ਪਹੁੰਚੇ ਹੈਗੇ ਹਾਂ। ਪੰਜਾਬ ਸਰਕਾਰ ਵੱਲੋਂ ਜੋ ਵੀ ਵਾਅਦੇ ਕੀਤੇ ਗਏ ਆ ਡਿਵੈਲਪਮੈਂਟ ਦਾ ਕੰਮ ਆ, ਕਿੰਨਾ ਕੁ ਪੰਜਾਬ ਜਿਹੜਾ ਪਹਿਲਾਂ ਨਾਲੋਂ ਬਦਲਿਆ ਹੈਗਾ, ਜਾਂ ਕਿੰਨੀ ਕੁ ਤਰੱਕੀ ਦੇ ਆਪਾਂ ਕਹਿ ਸਕਦੇ ਹਾਂ ਕਿ ਕੋਈ ਫੇਰ ਬਦਲ ਇੱਥੇ ਹੋਏ ਹੈਗੇ ਹੁਣ ਤੱਕ? ਮੈਂ ਕਾਫ਼ੀ ਕਹਿ ਲਓ ਪਿਛਲੇ ਮੈਂ 18 ਦੇ ਵਿੱਚ ਆਇਆ ਸੀ, ਉਦੋਂ ਮੈਂ ਹਫ਼ਤੇ ਲਈ ਆਇਆ ਸੀ, ਸੋ ਜ਼ਿਆਦਾ ਮੌਕਾ ਨਹੀਂ ਮਿਲਿਆ ਘੁੰਮਣ ਦਾ, ਅਜੇ ਵੀ ਜਦੋਂ ਦਾ ਮੈਂ ਆਇਆ ਘਰ ਹੀ ਹਾਂ ਮੋਸਟਲੀ। ਬਟ ਹਾਈਵੇ ਜਿਹੜੇ ਮੈਂ ਦੇਖ ਰਿਹਾ ਕਾਫ਼ੀ ਜਿਹੜੇ ਵਧੀਆ ਬਣੇ ਅੱਗੇ ਨਾਲੋਂ, ਕਾਫ਼ੀ 6 ਲੇਨਸ 4 ਲੇਨ ਹਾਈਵੇ ਬਣੇ ਆ, ਈਵਨ ਦਿੱਲੀ ਤੋਂ ਵੀ ਆਏ ਆ। ਸੋ ਗਰੋਥ ਕਾਫ਼ੀ ਹੋ ਰਹੀ ਹੈ ਮੈਨੂੰ ਲੱਗਦਾ। ਬਾਕੀ ਤੁਹਾਨੂੰ ਉਹ ਜਿੱਦਾਂ ਮੈਂ ਕਿਹਾ ਕਿ ਲੋਕ ਡਿਸਾਈਡ ਕਰਨਗੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਗਏ ਆ, ਜੇ ਲੋਕਾਂ ਨੂੰ ਲੱਗਦਾ ਕਿ ਆ ਸਰਕਾਰ ਨੇ ਕੰਮ ਕੀਤਾ, ਲੋਕਾਂ ਨੂੰ ਦੁਬਾਰਾ ਮੌਕਾ ਦੇਣਗੇ। ਜੇ ਲੋਕਾਂ ਨੂੰ ਲੱਗਦਾ ਕਿ ਸਰਕਾਰ ਕੰਮ ਨਹੀਂ ਕਰ ਰਹੀ, ਤਾਂ ਲੋਕ ਜਿਹੜੇ ਸਰਕਾਰ ਲੋਕ, ਕਿਉਂਕਿ ਲੋਕ ਜਿਹੜੇ ਹੁੰਦੇ ਆ, ਡੈਮੋਕ੍ਰੇਸੀ ਇੱਥੇ ਜੀ, ਸਾਡੇ ਕੰਟਰੀ ਦੇ ਵਿੱਚ ਡੈਮੋਕ੍ਰੇਸੀ ਆ। ਸੋ ਲੋਕ ਜਿਹੜੇ ਹਮੇਸ਼ਾ ਹੀ ਉਹ ਬਹੁਤ ਸਿਆਣੇ ਆ, ਉਹਨਾਂ ਨੂੰ ਲੱਗਦਾ ਜੇ ਕਿ ਸਰਕਾਰ ਕੰਮ ਕਰੂਗੀ ਉਹਨੂੰ ਦੁਬਾਰਾ ਮੌਕਾ ਦੇਣਗੇ, ਨਹੀਂ ਤਾਂ ਨਹੀਂ ਦਿੰਦੇ। ਅੱਛਾ, ਇਮੀਗ੍ਰੇਸ਼ਨ ਕੰਪਨੀਆਂ ਜਿਹੜੀਆਂ ਵੱਖ ਵੱਖ ਕਹਿ ਸਕਦੇ ਹਾਂ ਕਿ ਇੱਕ ਕਹਿ ਸਕਦੇ ਹਾਂ ਕਿ ਸੁਪਨਿਆਂ ਦੇ ਜਿਹੜੇ ਸੁਪਨੇ ਦਿਖਾਏ ਜਾ ਰਹੇ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ, ਅਤੇ ਕਿੰਨਾ ਕੁ ਆਸਾਨ ਹੈਗਾ ਵਾ, ਜਾਂ ਫਿਰ ਕਿਹੜੀਆਂ ਚੀਜ਼ਾਂ ਕੋਈ ਸਰਕਾਰ ਵੱਲੋਂ ਵੀ ਕੋਈ ਇਹੋ ਜਿਹੀਆਂ ਹੈਗੀਆਂ ਵਾ ਜਿਹੜੀਆਂ ਸਟੂਡੈਂਟਸ ਲਈ ਕੋਈ ਸੁਨੇਹਾ ਦੇਣਾ ਚਾਹੋ ਤੁਸੀਂ ਇਹੋ ਜਿਹਾ? ਕਿਉਂਕਿ ਇਮੀਗ੍ਰੇਸ਼ਨ ਜਿਹੜੇ ਹੈਗੇ ਆ, ਇੱਥੇ ਆਫਿਸ ਹੈਗੇ ਆ, ਕਈ ਏਜੰਟ ਜਿਹੜੇ ਕਿ ਆਪਾਂ ਕਹਿ ਸਕਦੇ ਕਿ ਸਰਕਾਰ ਵੱਲੋਂ ਰੈਕੋਗਨਾਈਜ਼ ਨਹੀਂ ਹੈਗੇ, ਉਹਨਾਂ ਵੱਲੋਂ ਕਈ ਤਰ੍ਹਾਂ ਦੇ ਧੋਖੇਧੜੀ ਦੇ ਜਿਹੜੇ ਮਾਮਲੇ ਹੈਗੇ ਆ, ਉਹ ਮਤਲਬ ਤਕਰੀਬਨ ਸਾਹਮਣੇ ਆਉਂਦੇ ਰਹਿੰਦੇ ਹੈਗੇ ਆ, ਅਤੇ ਉਹਨਾਂ ਸਟੂਡੈਂਟਸ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਇੱਥੇ? ਬਿਲਕੁਲ, ਕਦੀ ਵੀ ਮੈਂ ਹਰ ਸਟੂਡੈਂਟ ਨੂੰ ਅਪੀਲ ਕਰਦਾ ਕਿ ਕਦੀ ਵੀ ਤੁਸੀਂ ਕੋਈ ਆਪਣਾ ਲੈਟ ਸੇ ਸਟੱਡੀ ਪਰਮਿਟ ਅਪਲਾਈ ਕਰਨਾ ਵਾ, ਆਪਣੀ ਜਿਹੜੀ ਡਿਊ ਡਿਲੀਜੈਂਸ ਪੂਰੀ ਕਰੋ, ਇਨਕੁਆਇਰੀ ਕਰੋ ਜੇ ਤੁਹਾਡੇ ਕੋਲ ਉੱਥੇ ਰਿਲੇਸ਼ਨਸ ਹੈਗੇ ਆ, ਤੁਹਾਡੇ ਕੋਲ ਲਿੰਕ ਹੈਗਾ, ਉਹਨੂੰ ਪੁੱਛੋ ਕਿ ਆ ਕਾਲਜ। ਕਈ ਵਾਰੀ ਇੱਥੇ ਮੈਂ ਦੇਖਦਾ ਕਿ ਸਟੂਡੈਂਟਸ ਜਿਹੜੇ ਵਿਚਾਰੇ ਆਉਂਦੇ ਆ, ਉਹਨਾਂ ਨੂੰ ਪ੍ਰਾਈਵੇਟ ਕਾਲਜ ਉੱਥੇ ਐਡਮਿਸ਼ਨ ਦੇ ਦਿੰਦੇ ਆ, ਜਿਹੜੇ ਇੱਥੋਂ ਦੇ ਏਜੰਟ ਆ, ਕਿ ਤੁਹਾਨੂੰ ਉੱਥੇ ਜਾ ਕੇ ਵਰਕ ਪਰਮਿਟ ਮਿਲ ਜੂਗਾ। ਉੱਥੇ ਜਾ ਕੇ ਦੇਖਦੇ ਕਿ ਜਿਹੜਾ ਕਾਲਜ ਆ ਰੈਕੋਗਨਾਈਜ਼ ਨਹੀਂ ਹੈਗਾ ਗਵਰਨਮੈਂਟ ਵੱਲੋਂ, ਸੋ ਉਹ ਜਿਹੜਾ ਉੱਥੇ ਨਾਲ ਵਰਕ ਪਰਮਿਟ ਨਹੀਂ ਮਿਲਦਾ, ਵਿਚਾਰੇ ਆਪਣੇ 'ਤੇ ਫੀਸ ਲਾਉਂਦੇ ਆ, ਸਾਲ ਦੀ ਫੀਸ ਭਰਦੇ ਆ, ਬਟ ਜੇ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਿਆ, ਤੁਸੀਂ ਅੱਗੇ ਕਿੱਦਾਂ ਪੀ ਆਰ ਲਾਓਗੇ ਉੱਥੋਂ ਦੀ? ਸੋ ਹਮੇਸ਼ਾ ਜਿਹੜਾ ਆਪਣੀ ਪਹਿਲਾਂ ਪੂਰੀ ਆਪਣੀ ਤਸੱਲੀ ਕਰੋ ਕਿ ਕਾਲਜ ਜਿਹੜਾ ਰੈਕੋਗਨਾਈਜ਼ਡ ਹੈਗਾ ਵਾ ਗਵਰਨਮੈਂਟ ਦੇ ਨਾਲ ਕਿ ਨਹੀਂ ਹੈਗਾ। ਬਾਕੀ ਏਜੰਟਸ ਜਿਹੜੇ ਆ, ਉਹਨਾਂ 'ਤੇ ਵੀ ਸਾਡੀ ਗਵਰਨਮੈਂਟ ਕਾਫ਼ੀ ਸਿਕੰਜਾ ਕੱਸ ਰਹੀ ਆ ਕਿ ਜਿਹੜਾ ਲੋਕਾਂ ਨੂੰ ਧੋਖੇ ਦੇ ਵਿੱਚ ਨਾ ਰੱਖਿਆ ਜਾਵੇ। ਫੈਡਰਲ ਗਵਰਨਮੈਂਟ ਲਈ ਕਾਫ਼ੀ ਕੁਛ ਕਰ ਰਹੀ ਆ, ਲਿਬਰਲ ਗਵਰਨਮੈਂਟ ਆ ਜਿਹੜੀ। ਸੋ ਉਮੀਦ ਆ ਕਿ ਕਿਉਂਕਿ ਇਮੀਗ੍ਰੇਸ਼ਨ ਨੂੰ ਜਿਹੜੀ ਫੈਡਰਲ ਗਵਰਨਮੈਂਟ ਜਿਹੜੀ ਕੰਟਰੋਲ ਕਰਦੀ ਆ, ਸੋ ਉਹਨਾਂ ਅੱਗੇ ਵੀ ਅਸੀਂ ਹਮੇਸ਼ਾ ਹੀ ਅਪੀਲ ਕਰਦੇ ਹਾਂ ਕਿ ਜਿਹੜੇ ਸਟੂਡੈਂਟਸ ਜਿਹੜੇ ਆਉਂਦੇ ਆ, ਉਹਨਾਂ ਲਈ ਵੈਬਸਾਈਟ ਵੀ ਲਾਂਚ ਕਰੋ ਕੋਈ ਨਾ ਕੋਈ, ਜਿਹੜੀ ਉਹਨਾਂ ਨੂੰ ਇਨਫੋਰਮੇਸ਼ਨ ਮਿਲੇ। ਅਤੇ ਬਾਕੀ ਕਦੀ ਵੀ ਮੇਰੇ ਲਾਇਕ ਜੇ ਕੋਈ ਸੇਵਾ ਹੁੰਦੀ ਆ, ਜੇ ਕੋਈ ਸਟੂਡੈਂਟ ਨੂੰ ਲੱਗਦਾ, ਹਮੇਸ਼ਾ ਹੀ ਸਾਡੀ ਵੈਬਸਾਈਟ, ਸਾਡਾ ਟੈਲੀਫੋਨ ਨੰਬਰ ਉੱਥੇ ਅਵੇਲੇਬਲ ਹੈਗਾ ਵਾ, ਜੇ ਮੇਰੇ ਨਾਲ ਕਿਸੇ ਨੇ ਡਾਇਰੈਕਟਲੀ ਗੱਲ ਕਰਨੀ, ਮੇਰੇ ਨਾਲ ਵੀ ਉੱਥੇ ਪਰਸਨਲੀ ਗੱਲ ਕਰ ਸਕਦਾ। ਬਟ ਆਪਣੀ ਡਿਊ ਡਿਲੀਜੈਂਸ ਜਿਹੜੀ ਆ ਉਹ ਪੂਰੀ ਕਰੋ ਕੋਈ ਵੀ ਡਿਸੀਜਨ ਲੈਣ ਤੋਂ ਪਹਿਲਾਂ। ਕੀ ਕਹਿ ਸਕਦੇ ਕਿ ਮਿੰਨੀ ਪੰਜਾਬ ਦੇ ਲਈ ਦੇਖੋ ਕਿ ਪੰਜਾਬੀਅਤ ਦਾ ਨਾਮ ਉੱਥੇ ਜਿਹੜਾ ਹੈਗਾ ਬੋਰਡ ਦੇ ਉੱਤੇ ਤਕਰੀਬਨ ਉਕਰਿਆ ਗਿਆ, ਔਰ ਜਿਹੜੀਆਂ ਕੁਛ ਗਲੀਆਂ ਦੇ ਨਾਮ ਹੈਗੇ ਉਹ ਵੀ ਪੰਜਾਬੀ ਨਾਲ ਸੰਬੰਧਿਤ ਰੱਖੇ ਗਏ ਨਾ। ਬਿਲਕੁਲ, ਅਤੇ ਕਾਫ਼ੀ ਹੱਦ ਤੱਕ ਕਹੀਏ ਤਾਂ ਮਿੰਨੀ ਪੰਜਾਬ ਕਹਾ ਜਾਂਦਾ, ਕੈਨੇਡਾ ਵਾਸਤੇ ਅਮਰਜੋਤ ਸਿੰਘ ਸੰਧੂ ਜਿਹੜੇ ਹੈਗੇ ਆ, ਉਹ ਕੋਈ ਨਵਾਂ ਜਿਹੜਾ ਹੈਗਾ ਪੰਜਾਬੀਅਤ ਲਈ ਵਿਸ਼ੇਸ਼ ਕੀ ਕਰਨਗੇ ਅੱਗੇ, ਜਿਹੜਾ ਆਪਾਂ ਦਰਸ਼ਕਾਂ ਨੂੰ ਦੱਸ ਸਕੀਏ, ਉਹ ਸੁਨੇਹਾ ਦੇ ਸਕੀਏ ਕਿ ਹਾਂ ਠੀਕ ਹੈ ਕਿ ਬਤੌਰ ਪੰਜਾਬੀ ਕੈਂਡੀਡੇਟ ਤੁਸੀਂ ਉੱਥੇ ਚੁਣੇ ਗਏ ਹੋ, ਪੰਜਾਬ ਦੇ ਲੋਕਾਂ ਵੱਲੋਂ ਹੀ ਪਿਆਰ ਜਿਹੜਾ ਹੈਗਾ ਉੱਥੇ ਤੁਹਾਨੂੰ ਦਿੱਤਾ ਗਿਆ ਹੈਗਾ? ਬਿਲਕੁਲ। ਅਤੇ ਕੀ ਅਗਲਾ ਕੋਈ ਕਦਮ ਜਿਹੜਾ ਹੈਗਾ ਤੁਹਾਡੀ ਸਰਕਾਰ ਵੱਲੋਂ ਜਿਹੜਾ ਹੈਗਾ ਖਾਸ ਕਰ ਪੰਜਾਬੀਆਂ ਦੇ ਲਈ ਜਿਹੜਾ ਹੋ? ਪੰਜਾਬੀਆਂ ਲਈ ਤਾਂ ਇੱਦਾਂ ਨਹੀਂ ਹੁੰਦਾ ਕੋਈ, ਲੈਟਸ ਜਿਹੜੀ ਕਮਿਊਨਿਟੀ ਨੇ ਤੁਹਾਨੂੰ ਜਿਤਾਇਆ ਵਾ, ਸਾਰੀ ਕਮਿਊਨਿਟੀ ਜਿਹੜੀ ਤੁਸੀਂ ਬਤੌਰ ਕਮਿਊਨਿਟੀ ਨਹੀਂ, ਇੱਕ ਬਤੌਰ ਪੰਜਾਬੀ ਹੋਣ ਅਤੇ ਉੱਥੇ ਪੰਜਾਬ ਵਾਸਤੇ ਆਪਾਂ ਇੱਕ ਆਪਣੀ ਦੇਖ ਗੱਲ ਕਰ ਰਹੇ ਪੰਜਾਬੀ ਦੇ। ਦੇਖੋ ਜੀ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਣੀ ਲੈਂਗੁਏਜ ਨੂੰ ਨਾਲ ਦੀ ਨਾਲ ਪ੍ਰਮੋਟ ਕਰੀਏ, ਜਿਹੜੀ ਅਸੀਂ ਕੰਟਰੀ ਤੋਂ ਬੋਰਨ ਹੋਏ ਹਾਂ, ਸੋ ਕੋਸ਼ਿਸ਼ ਕਰਦੇ ਹਾਂ ਉੱਥੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਗੁਰੂ ਨਾਨਕ ਦੇਵ ਜੀ ਦੇ ਪ੍ਰੋਗਰਾਮ ਹੋਇਆ ਸੀ ਪਿੱਛੇ ਜੇ, ਹੁਣੇ ਗੁਰੂ ਨਾਨਕ ਦੇਵ ਜੀ ਦੇ ਨਾਲ ਸਟਰੀਟ ਦਾ ਨਾਮ ਵੀ ਰੱਖਿਆ ਗਿਆ ਵਾ। ਸੋ ਆਪਣੀ ਲੈਂਗੁਏਜ ਨੂੰ ਪ੍ਰਮੋਟ ਕਰਦੇ ਹਾਂ, ਕਲਚਰ ਨੂੰ ਪ੍ਰਮੋਟ ਕਰਨਾ ਹਰ ਜਗ੍ਹਾ ਜ਼ਰੂਰੀ ਆ। ਬਟ ਜਿਹੜੇ ਹਲਕੇ ਦੇ ਲੋਕਾਂ ਨੇ ਤੁਹਾਨੂੰ ਜਿਤਾਇਆ ਵਾ, ਚਾਹੇ ਉਹ ਪੰਜਾਬੀ ਆ, ਚਾਹੇ ਕੋਈ ਇਟਾਲੀਅਨ ਆ, ਚਾਹੇ ਕੋਈ ਹੋਰ ਕਮਿਊਨਿਟੀ ਤੋਂ ਬਿਲੋਂਗ ਕਰਦਾ ਵਾ, ਤੁਸੀਂ ਸਾਰਿਆਂ ਦੇ ਰੈਪ੍ਰੈਜੈਂਟੇਟਿਵ ਆ, ਤੁਸੀਂ ਸਾਰਿਆਂ ਨੂੰ ਜਿਹੜੀਆਂ ਡਿਮਾਂਡਸ ਆ, ਜਿਹੜੇ ਸਾਰਿਆਂ ਨੂੰ ਤੁਸੀਂ ਤੁਹਾਡੀ ਗਵਰਨਮੈਂਟ ਨੇ ਵਾਅਦੇ ਕੀਤੇ ਆ, ਉਹ ਪੂਰੇ ਕਰਨੇ, ਨਾ ਕਿ ਇੱਕ ਕਮਿਊਨਿਟੀ ਲਈ। ਸੋ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ, ਥੈਂਕ ਯੂ ਜੀ, ਮੇਰੇ ਨਾਲ ਮੁਲਾਕਾਤ ਹੈਗੀ ਆ, ਟਾਈਮ ਕੱਢ ਕੇ ਇੱਥੇ ਸਾਡੇ ਦਰਸ਼ਕਾਂ ਵਾਸਤੇ ਤੁਸੀਂ ਸਮਾਂ ਕੱਢਿਆ। ਸੋ ਇਹ ਸਨ ਕੈਨੇਡੀਅਨ MPP ਅਮਰਜੋਤ ਸਿੰਘ ਸੰਧੂ, ਜਿਨ੍ਹਾਂ ਨੇ ਸਾਡੇ ਨਾਲ ਮੁਲਾਕਾਤ ਕੀਤੀ, ਅੱਜ ਉਹਨਾਂ ਦੇ ਘਰ ਵਿੱਚ ਮੌਜੂਦ ਸੀਗੇ ਅਸੀਂ, ਔਰ ਬਹੁਤ ਹੀ ਜਿਹੜਾ ਹੈਗਾ ਵਾ ਨਿੱਘੇ ਸੁਭਾਅ ਦੇ ਮਾਲਕ, ਔਰ ਖਾਸ ਕਰ ਸਟੂਡੈਂਟਸ ਲਈ ਉਹਨਾਂ ਵੱਲੋਂ ਕੁਛ ਸੁਨੇਹੇ ਜਿਹੜੇ ਹੈਗੇ ਉਹ ਦਿੱਤੇ ਗਏ ਆ ਕਿ ਕੁਛ ਵੀ ਇੰਨਾ ਆਸਾਨ ਨਹੀਂ ਹੈਗਾ। ਜੇਕਰ ਇਮੀਗ੍ਰੇਸ਼ਨ ਕੰਪਨੀਆਂ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜਾ ਧੋਖਾਧੜੀ ਜਿਹੜੇ ਮਾਮਲੇ ਸਾਹਮਣੇ ਆਉਂਦੇ, ਉਹਨਾਂ ਵਾਸਤੇ ਉਹਨਾਂ ਦੀ ਸਰਕਾਰ ਵੱਲੋਂ ਇੱਕ ਅਲੱਗ ਤੋਂ ਵੈਬਸਾਈਟ ਲਾਂਚ ਕਰਨ ਬਾਰੇ ਵੀ ਗੱਲਬਾਤ ਕੀਤੀ ਗਈ ਹੈਗੀ ਆ। ਕੈਮਰਾਮੈਨ ਰਾਜੇ ਦੇ ਨਾਲ ਗੁਰਦਰਸ਼ਨ ਸਿੰਘ, ਪ੍ਰਿੰਸ, ਡੇਲੀ ਪੋਸਟ, ਪੰਜਾਬੀ।